ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਨਗਰ ਨਿਗਮ ਮੋਹਾਲੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ मोहाली दे 78 दे पार्क विच सब्जी मंडी लगाउण वाले विक्रेतावां वल्लों अज आम आदमी पार्टी दे मोहाली दे विधायक कुलवंत सिंह दे दफ्तर बाहर कीती गई नारेबाजी। सूचना मिलदे ही मौके ते भारी पुलिस बल पहुंचिया अते मोर्चा सांभिया। बीते कल सब्जी विक्रेतावां वल्लों नगर निगम मोहाली दे दफ्तर विच सब्जी दियां रेहड़ियां लगा प्रदर्शन कीता गया सी। देर रात नगर निगम मोहाली दे डिप्टी मेयर कुलजीत सिंह बेदी वालों समझा बुझा के इन्हां नूं वापस भेजा गया सी, लेकिन समस्या का हल ना निकलदा वेख अज फिर सब्जी विक्रेतावां वालों विधायक दे दफ्तर दे बाहर घेराव किया गया। ਸਾਹਿਬ ਅੱਜ ਇਕੱਠੇ ਹੋਏ ਹੋ ਇੱਥੇ MLA ਦਫ਼ਤਰ, ਕੀ ਮੰਗ ਕੀ ਆ, ਕੀ ਕਹਿਣਾ ਤੁਸੀਂ? ਅਸੀਂ ਮੰਗ MLA ਨੂੰ ਪਹਿਲਾਂ ਬੇਨਤੀ ਅਪੀਲ ਕਰਦੇ, ਸਰਕਾਰ ਨੂੰ ਅਪੀਲ ਕਰਦੀ। ਅਸੀਂ 10 ਦਿਨ ਪਹਿਲਾਂ ਹੱਥ ਜੋੜ ਕੇ ਭਗਵੰਤ ਮਾਨ ਜੀ ਨੂੰ ਸਰਕਾਰ ਨੂੰ ਬੇਨਤੀ ਕੀਤੀ ਸੀ, ਡਿਪਟੀ ਕਮਿਸ਼ਨਰ ਮੋਹਾਲੀ ਨੂੰ ਬੇਨਤੀ ਕੀਤੀ ਸੀ, ਕਮਿਸ਼ਨਰ ਨਗਰ ਨਿਗਮ ਨੂੰ ਬੇਨਤੀ ਕੀਤੀ ਸੀ, ਪਰ ਸਾਡੀ ਬੇਨਤੀ ਦਾ ਕੋਈ ਉਹ ਇਹ ਲੋਕਾਂ ਨੂੰ ਜਿਹੜੀਆਂ ਕੌਂ ਚਿੜੀਆਂ ਸਮਝਦੇ ਸੀ, ਜਦੋਂ ਵੋਟਾਂ ਲੈਣੀਆਂ ਸੀ ਉਸ ਦਿਨ ਦਾ ਇਹ ਨੰਗੇ ਪੈਰੀ ਘਰ ਘਰ ਘੁੰਮਦੇ ਸੀ, ਵੱਡੇ ਵੱਡੇ ਵਾਅਦੇ ਕਰਦੇ ਸੀ ਨੌਕਰੀਆਂ ਦੇਣ ਦੇ ਵੀ ਘਰ ਘਰ ਨੌਕਰੀ ਦਿੱਤੀ ਜਾਵੇਗੀ। ਅੱਜ ਇਹ ਲੋਕ ਸੜਕਾਂ ਦੇ ਫਿਰ ਰਹੇ ਘੁੰਮਦੇ, ਇਹਨਾਂ ਨੂੰ ਆਪਣੀ ਇਕੱਲੀ ਸਬਜ਼ੀ ਤਕਰੀਬਨ ਵੇਚਣ ਨਹੀਂ ਦਿੱਤੀ ਜਾਂਦੀ। ਅਤੇ ਜਦੋਂ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਨੌਕਰੀਆਂ ਦੇਵਾਂਗੇ, ਇਹਨਾਂ ਨੂੰ ਸਬਜ਼ੀ ਵੇਚਣੀ ਆ, ਸਬਜ਼ੀ ਵੇਚਣ ਦਾ ਕੋਈ ਅੜਿੱਕਾ ਨਹੀਂ, ਕੋਈ ਇਤਰਾਜ਼ ਨਹੀਂ। MLA ਦਾ ਖਾਸ ਵਾਅਦਾ ਕੀਤਾ ਸੀ ਉਹਨਾਂ ਨੇ, ਜਿਹੜਾ ਤੁਸੀਂ ਕਰਾਓ ਕੀਤਾ MLA ਨੇ, ਸਰਕਾਰ ਵਾਅਦੇ ਕਰ ਰਹੀ ਹੈ ਭਗਵੰਤ ਮਾਨ ਜੀ ਤੋਂ ਬਾਹਰ, MLA ਤੋਂ MLA ਤੋਂ ਪੁੱਛਣਾ ਵੀ ਤੇਰੇ ਹਲਕੇ 'ਚ ਕੀ ਹੈ। ਭਗਵੰਤ ਮਾਨ ਨੂੰ ਦਿਖਦੇ ਨੇ ਜਿਹੜੀਆਂ ਫੋਟੋਆਂ ਜਾ ਰਹੀਆਂ, ਜਿਹੜੇ ਪਜਾਮੇ ਪਾਣੀ 'ਚ ਭਿਓ ਭਿਓ ਕੇ ਫੋਟੋਆਂ ਖਿੱਚਦੇ ਹੈ, ਉਹ ਵੈਲਿਡ ਹੈ? ਆਹ ਲੋਕਾਂ ਦੀ ਜਿਹੜੀ ਵੀਡੀਓ ਜਾਊਗੀ ਇਹ ਵੈਲਿਡ ਹੈ ਭਗਵੰਤ ਮਾਨ ਨੂੰ? ਅਤੇ ਮੈਂ ਕਹਿੰਦਾ ਇਹ ਲੋਕ ਪਜਾਮੇ ਖੋਲ੍ਹਣ ਦੀ ਪਜਾਮੇ ਭਿਉਣ ਦੀ ਲੋੜ ਨਹੀਂ ਹੈ, ਇਹ ਲੋਕ ਸੜਕਾਂ 'ਤੇ ਤੇਰੇ ਸਾਹਮਣੇ ਪੈਂਟਾਂ ਪਾ ਕੇ ਬੈਠੇ ਨੇ, ਅਤੇ ਅੱਜ ਸਬਜ਼ੀ ਮੰਡੀ ਇਹਨਾਂ ਦੀ ਇੱਥੇ ਲਊਗੀ, ਇੱਥੇ ਸਬਜ਼ੀ ਵੇਚਣਗੇ। ਇਹ MLA ਜਵਾਬ ਦੇਵੇ ਵੀ ਇਹਨਾਂ ਨੂੰ ਨੌਕਰੀਆਂ ਦੇਣੀਆਂ ਜਾਂ ਇਹਨਾਂ ਦੀ ਮੰਡੀ ਲੱਗਦੀ ਕਰਨੀ? ਪਰ ਕਬਜ਼ਾ ਤਾਂ BJP ਦਾ ਕਾਰਪੋਰੇਸ਼ਨ, ਜੇ BJP ਦਾ ਕਬਜ਼ਾ, BJP ਨਗਰ ਨਿਗਮ ਦਾ ਜਿਹੜਾ ਵੇਅਰ ਹੈ ਉਹ ਕਹਿੰਦਾ ਲਿਖਤੀ ਰਹੇ ਜੋ ਮੇਰੇ ਤੋਂ, ਮੈਂ ਤਾਂ ਕਿਹਾ ਜਿਹੜਾ ਕਮਿਸ਼ਨਰ ਹੈ, ਕਮਿਸ਼ਨਰ ਇਹਦੇ ਅੰਡਰਾਈਜੇ ਤੋਂ ਸਿਫਾਰਸ਼ ਕਰਕੇ ਜਿਹੜੀ ਦਾਖਲਦਾਜੀ ਹੈ, ਕੁਛ ਚਮਚੇ ਨੇ ਇੱਥੇ ਜਿਹੜੇ ਚਮਚੇ ਤੰਗ ਪਰੇਸ਼ਾਨ ਕਰਦੇ ਗਰੀਬ ਲੋਕਾਂ ਨੂੰ। ਮੈਂ ਕਹਿੰਦਾ ਗਰੀਬ ਲੋਕਾਂ ਦੇ ਸਿਆਸਤ ਨਾ ਕਰੋ, ਸਿਆਸਤ ਕਰਨੀ ਚੰਗੀ ਕਰ ਲਓ, ਵਿਕਾਸ ਦੀ ਗੱਲ ਕਰ ਲਓ, ਕਿਸੇ ਭਲਾਈ ਦੀ ਕੰਮ ਕਰ ਲਓ, ਅਤੇ ਇਹ ਲੋਕਾਂ ਦੇ ਗਰੀਬ ਲੋਕਾਂ ਦੇ ਸਿਆਸਤ ਨਹੀਂ ਹੋਣੀ ਚਾਹੀਦੀ। ਮੈਨੂੰ ਇਹ ਜਿਹੜਾ ਭਾਈਚਾਰਾ, ਮੈਂ ਖੁਦ 15 ਸਾਲ ਸਬਜ਼ੀ ਮੰਡੀ 'ਚ ਸਬਜ਼ੀ ਵੇਚਦਾ ਰਿਹਾ, ਮੈਨੂੰ ਉਹਨਾਂ ਦੇ ਦੁੱਖ ਦਾ ਪਤਾ ਹੈ, ਅਤੇ ਮੇਰੇ ਨੇੜਲੇ ਪਿੰਡਾਂ ਵਾਲੇ ਆ ਸਾਰੇ, ਜਿਨ੍ਹਾਂ ਦੀ ਸਬਜ਼ੀ ਮੰਡੀ 'ਚ ਜਿਹੜੀ ਹੈ ਜ਼ਮੀਨਾਂ ਅਕੁਆਇਰ ਹੋ ਗਈਆਂ, ਕਾਡੀ ਕੌਡੀਆਂ ਦੇ ਭਾਅ ਲੈ ਲਈ, ਇਹ ਤਾਂ ਆਪਣੇ ਸੈਕਟਰ ਕੱਟ ਰਹੇ, ਬਿਲਡਰ ਬੜੇ ਬੜੇ ਬਿਲਡਰ ਬੈਠੇ ਆ, ਸੈਕਟਰ ਕੱਟ ਰਹੇ, ਪਰ ਇਹ ਲੋਕਾਂ ਦੀ ਸਾਰਨੀ ਜਿਨ੍ਹਾਂ ਦੇ ਬੱਚੇ ਸ਼ਾਮ ਨੂੰ ਰੋਟੀ ਜਿਹੜੀ ਸਬਜ਼ੀ ਵੇਚ ਕੇ ਖਾਣੀ ਇਹਨਾਂ ਨੇ। ਕਿੰਨਾ ਚਿਰ ਬੈਠੇਗੇ ਇੱਥੇ? ਅਸੀਂ ਇੱਥੇ ਅੱਜ ਸਬਜ਼ੀ ਮੰਡੀ ਇੱਥੇ ਲੱਗੂਗੀ ਇਹਨਾਂ ਦੀ, ਆਹ ਸਾਰਾ ਭਾਈਚਾਰਾ ਸਬਜ਼ੀ ਇੱਥੇ ਵੇਚੂਗਾ, ਆਪੇ MLA ਜਵਾਬ ਦੇਊਗਾ ਵੀ ਕਿੱਦਾਂ ਕਿਸ ਤਰ੍ਹਾਂ ਕਰਨਾ, ਆਪਣਾ ਜਿਹੜਾ ਵੀ ਕੋਈ ਪ੍ਰਸ਼ਾਸਨ ਦਾਵੇ, ਜਾਂ ਤਾਂ ਇਹਨਾਂ ਦੀ ਮੰਡੀ ਉੱਥੇ ਲੱਗਣ ਦੇਵੇ, ਜਾਂ ਉਹ ਤੋਂ 100-200 ਮੀਟਰ ਕੋਈ ਉੱਧਰ ਉੱਧਰ ਕਰਨੀ, ਅਸੀਂ ਲੱਗਣ ਕਰਨ ਨੂੰ ਤਿਆਰ ਹੈ। ਸਾਡੀ ਪਰਚੀ ਕੱਟ ਜੇ 50 ਰੁਪਏ 40 ਰੁਪਏ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਹੁਣ ਫ੍ਰੀ ਸਬਜ਼ੀ ਕਹਿੰਦੇ ਵੇਚਦੇ ਹਾਂ, ਸਾਡੀ ਪਰਚੀ ਕੱਟ ਦੇ, ਸਾਨੂੰ ਕੋਈ ਇਤਰਾਜ਼ ਨਹੀਂ। ਆਪਣੀ ਸਬਜ਼ੀ ਲੈ ਕੇ ਆਉਂਦੇ ਹਾਂ ਜੀ, ਸਾਨੂੰ ਤਾਂ ਵੈਸੇ 30 ਸਾਲ ਹੋ ਗਏ ਕੰਮ ਕਰਦੇ ਹਾਂ, ਪਰ 4 ਸਾਲ ਹੋ ਗਏ ਸਾਨੂੰ ਇੱਥੇ ਹੀ ਬੈਠੇ ਹਾਂ। ਬੜਾ ਵਧੀਆ ਲੋਕਾਂ ਦਾ ਕੰਮ ਚੱਲ ਰਿਹਾ ਸੀ, ਅਤੇ ਇੱਥੇ ਘੱਟੋ ਘੱਟ ਆਲੇ ਦੁਆਲੇ ਦੇ 5 ਸੈਕਟਰ ਅਤੇ 4-5 ਪਿੰਡ ਜਿਨ੍ਹਾਂ ਨੂੰ ਇਹ ਸਹੂਲਤ ਹੈ ਸਬਜ਼ੀ ਦੀ। ਜੇ ਅੱਜ ਬੰਦ ਹੋ ਜਾਂਦਾ ਤਾਂ ਲੋਕਾਂ ਨੂੰ, ਮਾਰਕੀਟਾਂ ਵਾਲੇ ਤਾਂ ਇਹਨਾਂ ਨੂੰ ਲੁੱਟ ਕੇ ਖਾ ਜਾਣਗੇ, ਅਤੇ ਇਹ ਲੋਕ ਤੰਗ ਵੀ ਹੈਗੇ ਆ ਜਿੰਨੇ ਸਾਡੇ ਗਾਹਕ ਹੈ, ਅਤੇ ਅਸੀਂ ਉਹਨਾਂ ਨਾਲੋਂ ਜ਼ਿਆਦਾ ਤੰਗ ਆ ਕਿ ਜਿਨ੍ਹਾਂ ਦਾ ਕਾਰੋਬਾਰ ਬੰਦ ਹੋ ਰਿਹਾ। ਅਸੀਂ MLA ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਬੜੇ ਸਤਿਕਾਰਯੋਗ ਨੇ, ਆਣ ਕੇ ਸਾਡੀ ਗੱਲ ਸੁਣਨ, ਗੱਲ ਸੁਣ ਕੇ ਇਸ ਗੱਲ ਦਾ ਮਸਲਾ ਹੱਲ ਕਰਨ। ਅਸੀਂ ਜਿਵੇਂ ਪਹਿਲਾਂ ਉਹਨਾਂ ਦੇ ਨਾਲ ਸੀ, ਅਸੀਂ ਫਿਰ ਵੀ ਉਹਨਾਂ ਦੇ ਨਾਲ ਹੀ ਹਾਂ। ਮੰਡੀ 'ਚ ਫੀਸ ਲੱਗਦੀ ਹੈ ਜਾਂ ਤੁਸੀਂ ਕਹਿੰਦੇ ਹੋ ਵੀ ਫੀਸ ਵੀ ਲੈ ਲੈਣਗੇ ਤੁਸੀਂ? ਹਾਂਜੀ ਹਾਂਜੀ, ਜੇ ਉਹਨਾਂ ਨੂੰ ਕੋਈ ਫੀਸ ਦੀ ਲੋੜ ਹੈ ਤਾਂ ਜਿਹੜੀ ਵੀ ਪਰਚੀ ਕੱਟ ਹੁੰਦੀ, ਅਸੀਂ ਸਾਰੇ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। 40 ਰੁਪਏ ਪਰਚੀ ਕੱਟ ਹੁੰਦੀ ਹੈ, ਸਫਾਈ ਵਾਲਾ ਅਸੀਂ ਆਪਣਾ ਵੱਖਰਾ ਰੱਖਿਆ ਹੋਇਆ, ਪਾਣੀ ਦਾ ਸਾਡੇ ਬੰਦੇ ਕੋਲ, ਇਕੱਲੇ ਕੋਲ ਆਪਣਾ ਇੰਤਜ਼ਾਮ ਹੈ, ਬੈਠਣ ਦੇ ਟੇਬਲ ਸਾਡੇ ਕੋਲ ਹੈਗੇ ਨੇ, ਉੱਪਰ ਧੁੱਪ ਵਾਸਤੇ ਛਤਰੀਆਂ ਸਾਡੇ ਕੋਲ ਹੈਗੀਆਂ ਨੇ।
इन्होंने तो सिर्फ आर्डर ये करना भी भाई तुम इतों ना जाओ सब्जी बेचो बैठ के, ठीक इन्हों तो असं कुछ नहीं मंगते है, सिर्फ मंगने यही हाँ कि सानू सिर्फ बैठन देन, असी कोई पक्का कब्जा नहीं करना जमीन पर, जिदन उत्थे किसी चीज़ की शोरूम बनने कोई समान बनना असी उस दिन उत्थों चुकना। ना सुरिंदर सिंह जी, सानू जी 4 साल हो गए लॉकडाउन के इत्थे ही बैठे हैं जी, असी पहलां दे घरां च सब्जियां दे के आउंदे रहे लॉकडाउन च, कोई यह तो है नहीं अभी कोई मुल लिया के सब्जी बेचण दे, अपने घर की सब्जी बेच रहे थोड़ी थोड़ी लिया के, सानू वह भी नहीं बेचण देंदे इत्थे, पहलां तां सारे कहिंदे सी मंडी ठीक लगी है जदों सब्जियां मिल जाएं करोना दे विच, आप मास्क 4-4 ला के आ जांदे सी, कहिंदे ठीक है असीं अपने बच्चों की जान खतरे च पाई अपनी जान खतरे च पाई इत्थे बैठे, हुण किसान मंडी दी जगह है नहीं, हुण साडी मंडी चुकदे ने जी। कोई रोक टोक नहीं, सब अड्डे ला रहे जी भइए, सब लगे ने सिर्फ ये सानू ही तंग करदे ने जी आके। MLA Mohali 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 M